Hello everyone, here is your Reet Kaur and welcome back to your favorite YouTube channel Earn Money Job. ਸੋ ਨਵੀਆਂ ਵੈਕੈਂਸੀਜ਼ ਆਈਆਂ ਨੇ ਫਰੈਂਡਸ, ਡਾਇਰੈਕਟਰੇਟ ਸਿੱਖਿਆ ਭਰਤੀ ਡਾਇਰੈਕਟਰੇਟ ਪੰਜਾਬ ਦੇ ਵੱਲੋਂ ਸਰਕਾਰੀ ਸੀਨੀਅਰ ਮੈਡੀਕਲ ਸਕੂਲ ਉਹਦੇ ਵਿੱਚ ਜਿਹੜੀਆਂ ਨਵੀਆਂ ਟੀਚਰਸ ਦੀਆਂ ਕੁਝ ਵੈਕੈਂਸੀਜ਼ ਆਈਆਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਸੋ ਫਰੈਂਡਸ, ਇਹ ਆ ਪੋਸਟ ਆਫ ਟੀਚਰਸ ਇਨ ਡਿਸਐਡਵਾਂਟੇਜ ਏਰੀਆ। ਸੋ ਡਿਸਐਡਵਾਂਟੇਜ ਏਰੀਆ ਦੇ ਵਿੱਚ ਇਹ ਵਾਲੇ ਇਹਨਾਂ ਨੇ ਟੀਚਰਸ ਹੁਣ ਰੱਖਣੇ ਆ। ਨਵੀਂ ਭਰਤੀ ਹੈ, ਇਹਦੀ ਸਟਾਰਟਿੰਗ ਡੇਟ ਲਾਸਟ ਡੇਟ ਮੈਂ ਤੁਹਾਡੇ ਨਾਲ ਹੁਣੇ ਸ਼ੇਅਰ ਕਰ ਰਹੀ ਹਾਂ ਸ਼ਾਰਟ ਵੀਡੀਓ ਦੇ ਵਿੱਚ। ਸੋ ਵਾਚ ਦਿਸ ਵੀਡੀਓ ਟਿਲ ਦਾ ਐਂਡ। ਸੋ ਫਰੈਂਡਸ, ਇਹ 3/8 ਨੂੰ ਜਿਹੜੇ ਵਾ ਫਾਰਮ ਸ਼ੁਰੂ ਹੋ ਜਾਣੇ ਆ। 18/8 ਤੱਕ ਜਿਹੜੇ ਵੇ ਆ ਫਾਰਮ ਜਿਹੜੇ ਆ ਤੁਸੀਂ ਫਿਲ ਕਰਕੇ ਸਬਮਿਟ ਕਰਨੇ ਆ। ਸੋ ਕੈਟੇਗਰੀ ਵਾਈਜ਼ ਤੁਸੀਂ ਵੇਖ ਲਓ, ਵੈਕੈਂਸੀਜ਼ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਸ਼ੋ ਹੋ ਰਹੀਆਂ ਨੇ। ਇਹ ਨੇ ਕੈਟੇਗਰੀਜ਼ ਵਾਈਜ਼ ਕਿ ਜਿਹੜੀ ਅਸਾਮੀਆਂ ਦੀ ਗਿਣਤੀ ਕਿੰਨੀ ਹੈ ਤੇ ਔਰਤਾਂ ਲਈ ਉਹ ਕਿੰਨੀਆਂ ਰਾਖਵੀਆਂ ਜਾਂ ਜਨਰਲ ਕੈਟੇਗਰੀ ਦੇ ਵਿੱਚ ਜਿਹੜੀਆਂ ਨੇ 2588 ਨੇ, ਉਹਦੇ ਵਿੱਚ 730 ਜਿਹੜੀਆਂ ਨੇ ਉਹ ਔਰਤਾਂ ਲਈ। ਇਸੇ ਤਰੀਕੇ ਦੇ ਨਾਲ ਆ ਬਾਕੀ ਜਿਹੜੀਆਂ ਨੇ ਕੈਟੇਗਰੀ ਵਾਈਜ਼ ਜਿਹੜੀਆਂ ਨੇ ਉਹ ਵੈਕੈਂਸੀਜ਼ ਨੇ ਸਕਰੀਨ ਦੇ ਉੱਪਰ ਸ਼ੋ ਹੋ ਰਹੀਆਂ। ਕੁਝ ਨਹੀਂ ਪਤਾ ਲੱਗ ਰਿਹਾ ਤਾਂ ਆਸਕ ਮੀ ਇਨ ਦਾ ਕਮੈਂਟ ਬਾਕਸ, ਨਹੀਂ ਤਾਂ ਇੱਦਾਂ ਬਹੁਤ ਲੈਂਥੀ ਹੋ ਜਾਂਦੀ ਹੈ ਵੀਡੀਓ। ਮੇਨ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਸੋ ਕੁੱਲ ਜਿਹੜੀਆਂ ਵੈਕੈਂਸੀਜ਼ ਨੇ ਉਹ 6635 ਨੇ, ਜਿਨ੍ਹਾਂ ਦੇ ਵਿੱਚੋਂ ਵੂਮੈਨਸ ਦੇ ਵਾਸਤੇ ਰਾਖਵੀਆਂ ਜਿਹੜੀਆਂ ਨੇ ਉਹ 2157 ਆ 2157। ਸੋ ਕਿਹੜੇ ਕੈਂਡੀਡੇਟਸ ਇਸ ਵਾਸਤੇ ਅਪਲਾਈ ਕਰ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਕਿ ਇਹ ਅਸਾਮੀਆਂ ਜਿਹੜੀਆਂ ਵਾ ਇਹ ਭਰੀਆਂ ਜਾਣਗੀਆਂ ਬਾਰਡਰ ਏਰੀਆ ਗਰੁੱਪ ਸੀ ਸਰਵਿਸ ਰੂਲ ਦੇ ਅੰਡਰ ਭਰੀਆਂ ਜਾਣਗੀਆਂ ਵੈਕੈਂਸੀਜ਼ ਜਿਹੜੀਆਂ ਨੇ। ਨਾਲ ਦੇ ਨਾਲ ਹੀ ਉਹਨਾਂ ਨੇ 10+2 ਜਿਹੜੀ ਆ ਉਹ ਕੀਤੀ ਹੋਵੇ, ਨਾਲ ਹੀ ਉਹਨਾਂ ਕੋਲ 2 ਸਾਲ ਦਾ ਐਲੀਮੈਂਟਰੀ ਟੀਚਿੰਗ ਜਿਹੜਾ ਟ੍ਰੇਨਿੰਗ ਕੋਰਸ ਆ ਉਹ ਹੋਣਾ ਚਾਹੀਦਾ, ਜਾਂ ਫਿਰ 2 ਸਾਲ ਦਾ ਡਿਪਲੋਮਾ ਹੋਣਾ ਚਾਹੀਦਾ ਵਾ ਐਲੀਮੈਂਟਰੀ ਐਜੂਕੇਸ਼ਨ ਕਿਸੇ ਵੀ ਨਾਮ ਤੋਂ। ਨਾਲ ਦੇ ਨਾਲ ਹੀ ਚੋਣ ਦਾ ਢੰਗ ਜਿਹੜਾ ਵਾ ਉਹ ਰਿਟਨ ਐਗਜ਼ਾਮ ਹੋਊਗਾ, 100 ਨੰਬਰ ਦਾ ਪੇਪਰ ਹੋਊਗਾ। ਜਿਹੜੀ ਵੀ ਤੁਸੀਂ ਪੋਸਟ ਵਾਸਤੇ ਜਿਹੜੇ ਵੀ ਸਬਜੈਕਟ ਵਾਸਤੇ ਅਪਲਾਈ ਕਰਦੇ ਉਸ ਬੇਸਿਸ ਦੇ ਉੱਪਰ, ਸੋ ਉਸੇ ਬੇਸਿਸ ਦੇ ਉੱਪਰ ਹੀ ਤੁਹਾਡਾ ਜਿਹੜਾ ਵਾ ਉਹ ਮੈਰਿਟ ਲਿਸਟ ਜਿਹੜੀ ਆ ਉਹ ਬਣੇਗੀ। ਇਹ ਇਹਨਾਂ ਦਾ ਪੇ ਸਕੇਲ ਹੈ। ਉਸ ਤੋਂ ਬਾਅਦ 'ਚ ਉਮਰ ਜਿਹੜੀ ਆ ਉਹ ਫਰੈਂਡਸ 18 to 37 ਈਅਰਸ ਹੋਏਗੀ ਜਨਰਲ ਕੈਟੇਗਰੀ ਵਾਸਤੇ। ਰਿਜ਼ਰਵ ਦੇ ਵਾਸਤੇ ਜਿਹੜੀ ਆ ਉਹ ਜ਼ਿਆਦਾ ਹੋਏਗੀ। ਸੋ ਤੁਸੀਂ ਫਾਰਮ ਫਿਲ ਕਰਨੇ ਵਾ। ਇਹਦੀ ਜਿਹੜੀ ਆ ਫੀਸ ਜਿਹੜੀ ਆ ਜਨਰਲ ਤੇ ਬਾਕੀ ਕੈਟੇਗਰੀਆਂ ਦੇ ਵਾਸਤੇ 1000 ਰੁਪਇਆ ਹੋਊਗਾ। ਰਿਜ਼ਰਵ ਕੈਟੇਗਰੀ ਜਿੱਦਾਂ SC ST ਉਹਨਾਂ ਲਈ 500 ਤੇ ਜਿਹੜੇ ਸਾਬਕਾ ਸੈਨਿਕ ਖੁਦ ਨੇ ਉਹਨਾਂ ਦੇ ਵਾਸਤੇ ਕੋਈ ਵੀ ਫੀਸ ਨਹੀਂ ਹੋਗੀ ਇਹਨਾਂ ਕੈਂਡੀਡੇਟ ਵਾਸਤੇ। ਸੋ ਬਾਕੀ ਸਰ ਫਰੈਂਡਸ ਆਮ ਸ਼ਰਤਾਂ ਨੇ ਜਿਹਦੇ ਵਿੱਚ ਜੇਕਰ ਕੋਈ ਇੱਦਾਂ ਬਹੁਤ ਜ਼ਿਆਦਾ ਜ਼ਰੂਰੀ ਨਹੀਂ ਹੈਗਾ ਸੋ ਤੁਸੀਂ ਫਾਰਮ ਫਿਲ ਕਰ ਸਕਦੇ ਹੋ। ਉਹਦੇ ਵਾਸਤੇ ਇੱਕ ਤਾਂ ਸਾਈਟ ਇਸੇ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦਿੱਤੀ ਆ, ਦੈਟ ਇਜ਼ www.earnmoneyjob.com। ਇਸੇ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦਿੱਤੀ ਆ, ਉੱਤੇ ਕਲਿੱਕ ਕਰੋ, ਸਾਈਟ ਆ ਜਾਏਗੀ। ਇੱਕ ਦੇ ਦਾ ਪ੍ਰੋਪਰ ਵੇਰਵਾ ਹੀ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਇਹ ਤੁਹਾਡੇ ਕੋਲ ਆ ਜਾਊਗਾ। ਤੁਸੀਂ ਕੱਲੀ ਚੀਜ਼ ਰੀਡ ਆਊਟ ਕਰ ਸਕਦੇ ਹੋ ਅਗਰ ਤੁਸੀਂ ਇੰਟਰਸਟਡ ਹੋ। ਅਦਰਵਾਈਜ਼ ਮੈਂ ਤੁਹਾਨੂੰ ਮੇਨ ਦੱਸ ਦਿੱਤਾ ਹੈ ਕਿ ਟੀਚਰਸ ਦੀਆਂ ਵੈਕੈਂਸੀਜ਼ ਨੇ। ਸੋ ਇਹਨਾਂ ਨੇ ਡਿਸਐਡਵਾਂਟੇਜ ਏਰੀਆਜ਼ ਜਿਹੜੇ ਨੇ ਉਹਨਾਂ ਦੇ ਵਿੱਚ ਇਹਨਾਂ ਨੇ ਬਾਰਡਰ ਏਰੀਆ ਕੈਟੇਗਰੀ ਦੇ ਅੰਡਰ ਇਹਨਾਂ ਨੇ ਰੱਖਣੇ ਆ। ਅਦਰਵਾਈਜ਼ ਨਹੀਂ ਤੇ ਤੁਸੀਂ ਇਹਨਾਂ ਦੀ ਹੀ ਵੈਬਸਾਈਟ ਹੈ www.educationrecruitmentboard.com ਤੇ ਜਾ ਕੇ ਵੀ ਦੇਖ ਸਕਦੇ ਹੋ। ਨਾਲ ਦੇ ਇਹਦਾ ਜਿਹੜਾ ਲਿਖਤ ਟੈਸਟ ਆ ਉਹਦੀ ਸਾਰਾ ਸਟੱਡੀ ਮਟੀਰੀਅਲ ਦੇ ਪਿਛਲੇ ਸਾਲਾਂ ਦੇ ਕੁਐਸਚਨ ਪੇਪਰ ਵਿਦ ਆਨਸਰ ਕੀਜ਼ ਉਹ ਵੀ ਇਸੇ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤੇ ਹੋਏ ਆ। ਨਾਲ ਦੇ ਨਾਲ ਹੀ ਇਸ ਚੈਨਲ ਦੇ ਉੱਪਰ ਕੁਇਜ਼ ਅਵੇਲੇਬਲਸ ਨੇ ਜਿਹਦੇ ਉੱਪਰ ਸਬਜੈਕਟ ਵਾਈਜ਼ ਤੁਸੀਂ ਆਪਣੀ ਪ੍ਰੈਪਰੇਸ਼ਨ ਕਰ ਸਕਦੇ ਹੋ ਸੋ ਦੈਟ ਯੂ ਕੈਨ ਨੋ ਕਿ ਕਿਵੇਂ ਦੇ ਕੁਐਸਚਨਸ ਆਉਂਦੇ ਨੇ ਪੇਪਰ ਦੇ ਵਿੱਚ ਤੇ ਤੁਹਾਡੀ ਕਿੰਨੀ ਪ੍ਰੈਪਰੇਸ਼ਨ ਹੈ। ਕੁਇਜ਼ ਵੀ ਕਰ ਸਕਦੇ ਹੋ, ਅਦਰਵਾਈਜ਼ ਸਟੱਡੀ ਮਟੀਰੀਅਲ ਵੀ ਅਵੇਲੇਬਲ ਹੈ। ਥਿਊਰੀ ਵਾਈਜ਼ ਹਰ ਇੱਕ ਟੌਪਿਕ ਨੂੰ ਕਵਰ ਕਰਕੇ ਫਿਰ ਉਹਦੇ ਕੁਇਜ਼ ਦਿੱਤੇ ਹੁੰਦੇ ਆ, ਜਿਵੇਂ ਦੇ ਫਾਈਨਲ ਐਗਜ਼ਾਮ ਆਉਣਾ ਨਾ ਉਸੇ ਤਰੀਕੇ ਦੇ ਪਿਛਲੇ ਸਾਲਾਂ ਦੇ ਕੁਐਸਚਨ ਪੇਪਰਸ ਮਿਲੇ। ਸੋ ਯੂ ਕੈਨ ਡਾਊਨਲੋਡ ਦੋਜ਼ ਨੋਟਸ ਬਾਈ ਪੇਇੰਗ ਅ ਵੈਰੀ ਸਮਾਲ ਅਮਾਊਂਟਸ ਐਂਡ ਯੂ ਕੈਨ ਸਟਾਰਟ ਯੂਰ ਪ੍ਰੈਪਰੇਸ਼ਨਸ। ਅਦਰਵਾਈਜ਼ in case of any kind of other assistance you can ask me in the comment box. Our whole team is with you. ਹੁੰਦੀਆਂ ਵੈਕੈਂਸੀਜ਼ ਆਈਆਂ ਬਾਅਦ 'ਚੋਂ ਬਹੁਤ ਟਾਈਮ ਬਾਅਦ ਆਉਣੀਆਂ ਕਿਉਂਕਿ ਹੁਣ ਗਵਰਨਮੈਂਟ ਚੇਂਜ ਹੋ ਰਹੀ ਹੈ। ਸੋ ਟੇਕ ਇਟ ਸੀਰੀਅਸਲੀ ਐਂਡ ਪ੍ਰਪੇਅਰ ਯੂਰ ਆਲ ਦ ਪ੍ਰੈਪਰੇਸ਼ਨ ਜਿੰਨੀਆਂ ਵੀ ਹੋਣ ਵਾਲੀਆਂ ਸਾਰੀਆਂ ਤੁਸੀਂ ਕਰ ਸਕਦੇ ਹੋ ਐਂਡ ਯੂ ਕੈਨ ਈਜ਼ੀਲੀ ਕਰੈਕ ਦਿਸ ਐਗਜ਼ਾਮ। ਸੋ ਫਰੈਂਡ ਦਿਸ ਵਾਜ਼ ਆਲ ਅਬਾਊਟ ਟੂਡੇਜ਼ ਵੀਡੀਓ। ਹੋਪ ਯੂ ਹੈਵ ਲਾਈਕ ਦਿਸ ਵੀਡੀਓ। ਕੁਛ ਪ੍ਰੋਬਲਮ ਆ ਰਹੀ ਹੈ ਫਾਰਮ ਫਿਲ ਕਰਨ 'ਚ, ਆਸਕ ਅਸ ਇਨ ਦ ਕਮੈਂਟ ਬਾਕਸ। ਥੈਂਕ ਯੂ, ਟੇਕ ਕੇਅਰ।